प्यारे विद्यार्थियों, स्वागत है तुहाडा मेरे यूट्यूब चैनल साहित्यिक जानकारी ते। हुण तक आपां गुरमत काव दा आरंभ ते विकास, विशेषतावां ते गुरमत काव शास्त्र दा प्रभाव पढ़ चुके हाँ। ते हुण आपां श्री आदि ग्रंथ साहिब दा संकलन विस्तार सहित पढ़ांगे। शुरू करदे हाँ अपना अज दा विशा। श्री गुरु ग्रंथ साहिब जी, श्री गुरु ग्रंथ साहिब जी, देखो यह जानी इन्हों जड़िया गल् आईया जिन्हें ने इन्हों का संकलन किया जो इन्हों का प्रकाश उत्सव होया बारे मैं मेन लिखिया ता कि याद करना सौखा हो जाए। तो देखो इधर जिमें संकलन करता जानी जिन्होंने संकलन किया इसका वह कौन ने? श्री गुरु अर्जन देव जी। सारे जानते हैं पंजवें गुरु है ये, साढ़े पंजवें गुरु, ठीक है जी। तो जिमें पहला प्रकाश, सब तो पहला जानी जो प्रकाश उत्सव होया इन्हों का 16 अगस्त 1604 ईस्वी को श्री हरिमंदर साहब विखे इन्हों का पहला प्रकाश उत्सव होया। पहले ग्रंथी कौन है? पहले मुख्य ग्रंथी बाबा बुढ़ा जी, ठीक है। लिखारी कौन है इन्हों जने जिन्होंने श्री गुरु ग्रंथ साहब जी ने लिखिया? वह है भाई गुरदास जी। फिर भाषा, पंजाबी, हिंदी, मराठी, संस्कृत, फारसी आदि, इन्हां सारिया भाषावां दे जिहड़े शब्द है वह इहदे विच मिलदे आ, भाषावां दे शब्द, ठीक है। सारिया भाषावां दे शब्द है जिहड़े वह श्री गुरु ग्रंथ साहिब जी दे विच मिलदे आ। विशा की है इहदा, यानी बनाउण दा मकसद कह लो जां विशा, तां की है इहदे विच? परमात्मा दी सिफत सलाह कीती गई है, ठीक है। नाम जपन, नाम दा जाप कीता गया, सचखंड की प्राप्ति ते गुरु दे महत्व दे उत्ते रोशनी पाई गई है। इहदे विच वी गुरु दा महत्व बारे दस्या गया, सचखंड की प्राप्ति बारे दस्या गया, नाम जपन बारे दस्या गया ते परमात्मा की सिफत सलाह कीती गई है। हुण बाणी दा वेरवा, बाणी दा वेरवा वी जिन्हां जिन्हां दी बाणी इहदे विच मिलदी है श्री गुरु ग्रंथ साहिब जी दे विच, उहनां बारे मैं तुहानूं दस्सांगी। देखो जिवें श्री गुरु नानक देव जी दे 976 शब्द ते सलोक, श्री गुरु अंगद देव जी दे 62, श्री गुरु अमरदास जी दे 907, श्री गुरु रामदास जी दे 679, श्री गुरु अर्जन देव जी दे 2216, श्री गुरु तेग बहादुर जी दे 116। ये सारे शब्द ते श्लोक सारे गुरुआं दे मिलदे आ, जिवें पहले गुरु, दूजे गुरु, तीजे, चौथे, पंजवें ते नौवें गुरु आ गए साढ़े, ठीक है। इन्हां दी बाणी है जिहड़ी गुरुआं दी, उन्हां दे ये शब्द है। तो जिहड़ा इन्हां बारे मतलब विस्तार दे विच दस्या वा वह मैं इस तो पहली वीडियो दे विच दस चुकी हाँ भी 976 शब्दों के विचों श्री गुरु नानक देव जी के किहड़े किहड़े बनते हैं, श्री गुरु अमरदास जी के किहड़े किहड़े बनते हैं, किहड़े उन्होंने मतलब रागां की वरतों की है, किहड़ियां वारां वरतियां, वह सारियां तुसीं जे अलग अलग जाननियां तां उन्हां बारे मेरी पिछली वीडियो देखो, ठीक है। उहदे विच सारा यह विस्तार पूर्वक दस्या गया। छे गुरु साहिबाना तो इलावा श्री गुरु ग्रंथ साहिब जी दे विच 15 हिंदू भगतां ते मुसलमान संतां दी बाणी है, ठीक है। कुछ कदे नाम मैं इत्थे लिखे है, देखो जिवें कबीर जी, फरीद जी, नामदेव जी, रविदास जी, धन्ना जी, रामानंद जी आदि, यानी 15 नाम है इहदे विच हिंदू भगतां दे ते मुसलमान संतां दे, ठीक है। सब तो वध शब्द है जिहड़े उह भगत कबीर जी दे आ, 541 शब्द है, ठीक है। तो 11 भट्टां दी बाणी है इहदे विच, जिवें उहनां दी कुल गिनती किन्नी है भट्टां दी बाणी दी? 125 शब्द, ठीक है। तो भट्टां दे विच्चों वी कुछ कदे नाम इत्थे लिखे हुए, देखो नल, बल, जालप, भीखा, हरबंस आदि, ये सारे नेगे जिहड़े इहनां दी बाणी श्री गुरु ग्रंथ साहिब जी दे विच मिलदी है। 6 गुरु साहिबानां दी, 15 हिंदू भगतां ते मुस्लिम संतां दी, 11 भट्टां दी बाणी इहदे विच मिलदी है। तो इस तो बिना ये सत्ता, बलवंड, मरदाना ते सुंदर आदि महापुरशां दीआं रचनावां भी दर्ज कीतियां गईआं, ठीक है जी। जिवें सत्ता, बलवंड, मरदाना ते सुंदर, इन्हां दीआं बाणियां जिहड़ियां रचनावां जिहड़ियां ओह वी इहदे विच दर्ज कीतियां गईआं। इस तो बाद श्री गुरु ग्रंथ साहिब जी दी तरतीब किहड़ी है जी, किहड़ी तरतीब दे विच जानी इहदे विच सारी बाणी है जिहड़ी उह लिखी गई है? वैसे तो देखो ये 46 बनदियां ने तरतीब दे विच, 46 चीज़ा आ गईयां इहदे विच जानी जिहड़ियां उन्होंने लिखियां। कुछ कदे नाम मैं इहदे विच लिखे हुए आ,
ਜੇ ਤੁਹਾਨੂੰ ਇਹ ਤੋਂ ਬਿਨਾਂ ਹੋਰ ਨਾਮ ਵੀ ਵੈਸੇ ਤਾਂ ਮੈਂ ਬੋਲ ਕੇ ਸਾਰੇ ਦੱਸਾਂਗੀ, ਜੇ ਤੁਹਾਨੂੰ ਲਿਖਤੀ ਦੇ ਵਿੱਚ ਚਾਹੀਦੇ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ, ਦੇਖੋ ਇੱਧਰ ਜਪਜੀ ਸਾਹਿਬ, ਰਹਿ ਰਸ ਸਾਹਿਬ, ਕੀਰਤਨ ਸੋਹਿਲਾ, ਆਸਾ, ਸ੍ਰੀ ਰਾਗ, ਮਾਝ, ਗੌੜੀ, ਗੁਜਰੀ, ਦੇਵ ਗੰਧਾਰੀ, ਬਿਹਾਗੜਾ, ਵੜਹੰਸ, ਸੋਠ, ਧਨਾਸਰੀ, ਜੈਤਸਰੀ, ਟੋਡੀ, ਬੈਰਾਡੀ, ਤਿਲੰਗ, ਸੂਹੀ, ਬਿਲਾਵਲ, ਗੋਂਡ, ਰਾਮਕਲੀ, ਨਟ ਨਰਾਇਣ, ਮਾਲੀ ਗੌੜਾ, ਮਾਰੂ, ਤੁਖਾਰੀ, ਭੈਰੋ, ਕਿਦਾਰਾ, ਸਾਰੰਗ, ਮਲਾਰ, ਪ੍ਰਭਾਤੀ, ਸਲੋਕ ਕਬੀਰ, ਸਵੈ ਗੁਰੂ ਅਰਜਨ ਦੇਵ ਜੀ, ਗੁਰੂ ਸਾਹਿਬਾਨ ਦੇ ਸਲੋਕ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਲੋਕ, ਮੰਦਾਵਨੀ, ਰਾਗਮਾਲਾ, ਇਹ ਸਾਰੇ ਕੀ ਨੇ, ਕਾਫ਼ੀ ਜਾਣੀ ਇਹਦੇ ਵਿੱਚ 46 ਜਾਣੀ ਸਾਰੇ ਰਾਗ ਜਾਂ ਜਿਹੜੀਆਂ ਵਾਰਾਂ ਦੱਸੀਆਂ ਵੀ ਆ ਜਾਂ ਜਿਹੜੀ ਬਾਣੀ ਰਚੀ ਗਈ ਹੈ ਉਹ ਕਿੰਨੀ ਹੈ, 46 ਰਾਗ ਨੇਗੇ ਜਾਣੀ ਟੋਟਲ। ਠੀਕ ਹੈ, ਇਹਨਾਂ ਤੋਂ ਬਿਨਾਂ ਬਾਕੀ ਨਾਮ ਵੀ ਹੈਗੇ ਆ। ਇਸ ਤੋਂ ਬਿਨਾਂ ਦੇਖੋ ਤੁਸੀਂ ਆ ਗਏ ਇਹਦੀ ਸੰਪਾਦਕੀ ਵਿਉਂਤ, ਸੰਪਾਦਕੀ ਵਿਉਂਤ ਕਿਵੇਂ, ਜਾਣੀ ਕਿਹੜੇ ਹਿਸਾਬ ਦੇ ਨਾਲ ਇਹਦੀ ਸੰਪਾਦਨਾ ਕੀਤੀ ਗਈ ਹੈ, ਕਿਵੇਂ ਕਿਵੇਂ ਸਾਰਾ ਕੁਛ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਗਿਆ। ਜਿਵੇਂ ਪਹਿਲਾਂ ਦੇਖੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਅਤੇ ਬਾਣੀ ਦਾ ਅੰਕਣ ਪ੍ਰਬੰਧ ਕੀਤਾ ਗਿਆ ਪਹਿਲਾਂ। ਠੀਕ ਹੈ, ਬਾਣੀਕਾਰਾਂ ਦਾ ਅਤੇ ਬਾਣੀ ਦਾ ਅੰਕਣ ਪ੍ਰਬੰਧ, ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਾਗ ਪ੍ਰਬੰਧ ਕੀਤਾ ਗਿਆ, ਉਸ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਪ੍ਰਬੰਧ, ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਿਰਲੇਖ ਪ੍ਰਬੰਧ, ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ ਪ੍ਰਬੰਧ, ਰਹਾਉ ਪ੍ਰਬੰਧ, ਛੰਦ ਪ੍ਰਬੰਧ, ਰਾਗ ਮੁਕਤ ਰਚਨਾ ਦਾ ਪ੍ਰਬੰਧ। ਰਾਗ ਮੁਕਤ ਰਚਨਾ ਮੈਂ ਤੁਹਾਨੂੰ ਦੱਸਦਾ, ਇੱਕ ਰਾਗ ਮੁਕਤ ਰਚਨਾ ਬਾਰੇ ਵੀ ਕੁਐਸਚਨ ਆ ਜਾਂਦਾ ਹੁੰਦਾ। ਰਾਗ ਮੁਕਤ ਰਚਨਾ ਜਿਹੜੀ ਉਹ ਹੈਗੀ ਹੈ ਜੀ ਜਪਜੀ ਸਾਹਿਬ, ਜਪਜੀ ਸਾਹਿਬ ਹੈ ਜਿਹੜੀ ਉਹ ਰਾਗ ਰਹਿਤ ਬਾਣੀ ਹੈ। ਠੀਕ ਹੈ, ਉਹਨਾਂ ਉਹਦਾ ਵੀ ਪ੍ਰਬੰਧ ਕੀਤਾ ਗਿਆ ਇਹਦੇ ਵਿੱਚ। ਇਹ ਸੀਗੀ ਇਹਦੀ ਸੰਪਾਦਕੀ ਬਿਉਂਤ। ਹਾਂਜੀ, ਗੁਰੂ ਅਰਜਨ ਦੇਵ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਕਰਦੇ ਹੋਏ ਇਸ ਦੀ ਵੱਖੋ ਵੱਖਰੇ ਸਿਰਲੇਖਾਂ ਹੇਠ ਵੰਡ ਕੀਤੀ ਹੈ ਅਤੇ ਇਹਨੂੰ ਹੋਰ ਵਧੇਰੇ ਸਪੱਸ਼ਟ ਕਰਨ ਦੇ ਲਈ, ਠੀਕ ਹੈ, ਅਤੇ ਇਹਦੇ ਸਿਰਲੇਖਾਂ ਨੂੰ ਡਾਕਟਰ ਮਹਿੰਦਰ ਕੌਰ ਗਿੱਲ ਨੇ 13 ਭਾਗਾਂ ਵਿੱਚ ਵੰਡਿਆ ਹੈ। ਠੀਕ ਹੈ, ਕਿਹੜੇ ਕਿਹੜੇ 13 ਭਾਗ ਆ ਉਹ ਦੇਖੋ, ਜਿਵੇਂ ਸਮੇਂ ਅਤੇ ਅਵਸਥਾ ਵਾਚਕ, ਸਮੇਂ ਅਤੇ ਅਵਸਥਾ ਕੀ ਆ ਉਹ ਪਹਿਰੇ, ਦੇਖੋ ਪਹਿਰਾ ਕੀ ਹੈ, ਸਮੇਂ ਦੇ ਵਿੱਚ ਆ ਗਿਆ ਨਾ, ਟਾਈਮ ਦੇ ਵਿੱਚ ਪਹਿਲਾਂ ਸਭ ਤੋਂ ਇਹਦੀ ਅਵਸਥਾ ਕੀਤੀ ਹੈ। ਵਣਜਾਰਾ, 12 ਮਾਹ, ਦਿਨ ਰਹਿਣ, ਦੇਖੋ ਇਹ ਸਾਰਾ ਸਮੇਂ ਦੀ ਗੱਲ ਆ ਗਈ। ਠੀਕ ਹੈ ਨਾ, ਮਤਲਬ ਪਹਿਰੇ ਕਿਹਾ ਜਾਂਦਾ ਆਪਾਂ, ਜਿਵੇਂ ਪਹਿਲਾ ਪਹਿਰ, ਦੂਜਾ ਪਹਿਰ, 12 ਮਾਹ ਦੇ ਵਿੱਚ ਸਾਰੇ ਮਹੀਨੇ ਆ ਗਏ। ਠੀਕ ਹੈ, ਦਿਨ ਰਹਿਣ ਆ ਗਿਆ, ਦਿਨ ਅਤੇ ਰਾਤ ਦੇ ਵਿੱਚ, ਇਹ ਸਮੇਂ ਅਤੇ ਅਵਸਥਾ ਵਾਚਕ ਦੇ ਹਿਸਾਬ ਨਾਲ ਬਣਾਇਆ। ਦੂਜਾ ਹੈਗਾ ਸਥਾਨ ਵਾਚਕ, ਦੱਖਣੀ ਓਂਕਾਰ ਅਤੇ ਦੱਖਣੇ, ਠੀਕ ਹੈ, ਲੌਕਿਕ ਰੀਤੀਆਂ ਵਾਚਕ, ਘੋੜੀਆਂ, ਅਲਾਉਣੀਆਂ ਅਤੇ ਛੰਦ ਵਰਤੇ ਗਏ ਆ। ਵਾਦ ਵਿਵਾਦ ਵਾਚਕ, ਸਿੱਧ ਗੋਸ਼ਟ, ਗੁਣ ਵਾਚਕ, ਕੁਚੱਜੀ ਸਚੱਜੀ ਮਹੱਲਾ ਪਹਿਲਾ ਅਤੇ ਮਦਾਵਨੀ ਮਹੱਲਾ, ਰੂਪਕ ਵਾਚਕ, ਮਹੱਲਾ ਚੌਥਾ ਅਤੇ ਕਰਹਲੇ, ਠੀਕ ਹੈ, ਅੱਖਰ ਵਾਚਕ, 52 ਅੱਖਰੀ ਪੱਟੀ ਓਂਕਾਰ, ਸੰਕੇਤਕ ਸਿਰਲੇਖ, ਫਿਰ ਭਾਵਵਾਚਕ ਦੇ ਵਿੱਚ ਆਸਾ ਮਹੱਲਾ 5ਵਾਂ, ਬਿਰਹੜੇ ਘਰ 4, ਛੰਦਾਂ ਦੀ ਜਤ, ਰਾਗਵਾਚਕ, ਤਾਲਵਾਚਕ, ਸੰਗਿਆਵਾਚਕ ਦੇ ਵਿੱਚ ਸੁਖਮਨੀ ਸਾਹਿਬ ਜੀ, ਜਪਜੀ ਸਾਹਿਬ ਅਤੇ ਆਨੰਦ ਸਾਹਿਬ ਦੀ ਬਾਣੀ ਆਉਂਦੀ ਹੈ। 13ਵੇਂ ਨੰਬਰ 'ਤੇ ਆ ਗਏ ਜੀ ਸਾਡੇ ਗਿਣਤੀ ਵਾਚਕ। ਦੇਖੋ ਇਹ ਵੀ ਯਾਦ ਕਰਨ ਦਾ ਇੱਕ ਬਹੁਤ ਹੀ ਸੌਖਾ ਤਰੀਕਾ ਡਾਕਟਰ ਮਹਿੰਦਰ ਕੌਰ ਗਿੱਲ ਨੇ ਸਾਨੂੰ ਦੱਸਿਆ। ਠੀਕ ਹੈ, ਜਿਹਨਾਂ ਨੇ ਕਿ 13 ਭਾਗਾਂ ਦੇ ਵਿੱਚ ਸਾਰੀ ਬਾਣੀ ਨੂੰ ਵੰਡ ਦਿੱਤਾ। ਠੀਕ ਹੈ, ਇਸ ਤੋਂ ਬਿਨਾਂ ਕੀ ਹੈਗਾ ਵੀ ਉਹਨਾਂ ਨੇ ਇਹ ਵੀ ਕਿਹਾ ਸ਼੍ਰੀ ਮਤਲਬ ਡਾਕਟਰ ਮਹਿੰਦਰ ਕੌਰ ਗਿੱਲ ਨੇ ਕਿ ਸ਼੍ਰੀ ਆਦਿ ਗ੍ਰੰਥ ਸਾਹਿਬ ਵਿੱਚ ਪਦਿਆਂ ਦੀਆਂ ਕਿਸਮਾਂ, ਸ਼ਬਦਾਂ ਦੀ ਗਿਣਤੀ, ਕਾਵਿ ਰੂਪਾਂ, ਕਵੀਆਂ, ਰਾਗ ਅਤੇ ਰਾਗਾਂ ਦੀਆਂ ਕਿਸਮਾਂ, ਇੱਕ ਰਾਗ ਵਿਸ਼ੇਸ਼ ਵਿੱਚ ਕਵੀ ਵਿਸ਼ੇਸ਼ ਦੀ ਰਚਨਾ, ਰਾਗ ਵਿਸ਼ੇਸ਼ ਦੇ ਕੁਝ ਸ਼ਬਦਾਂ ਦੀ ਗਿਣਤੀ ਆਦਿ ਸੂਚਨਾ ਅੰਕਾਂ ਰਾਹੀਂ ਦਿੱਤੀ ਗਈ ਹੈ, ਜੋ ਆਪਣੇ ਆਪ ਵਿੱਚ ਇੱਕ ਅਦੁੱਤੀ ਕਾਢ ਹੈ। ਠੀਕ ਹੈ, ਇਹ ਸਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਸੀਗਾ, ਜਿਹਦੇ ਬਾਰੇ ਮੈਂ ਤੁਹਾਨੂੰ ਵਿਸਥਾਰ ਦੇ ਵਿੱਚ ਦੱਸਤਾ ਅਤੇ ਕੁਝ ਗੁਰੂਆਂ ਦੀਆਂ ਬਾਣੀਆਂ ਜਿਹੜੀਆਂ ਉਹ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਗੁਰਮਤਿ ਕਾਵਿ ਵਾਲੀ ਆਪਣੀ ਪਹਿਲੀ ਵੀਡੀਓ ਦੇ ਵਿੱਚ ਦੱਸੀਆਂ ਗਈਆਂ, ਉਸ ਨੂੰ ਧਿਆਨ ਨਾਲ ਸੁਣੋ ਤਾਂ ਕਿ ਤੁਹਾਡੇ ਗੁਰਮਤਿ ਕਾਵਿ ਬਾਰੇ ਹਰ ਗੱਲ ਯਾਦ ਹੋ ਜਾਵੇ।
ਤੇ ਇਸ ਤੋਂ ਬਿਨਾ ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਮਿਲਾਂਗੇ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਵਾਂ ਵੀ ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਸਬਸਕ੍ਰਾਈਬ ਕਰਕੇ ਬੈੱਲ ਆਈਕਨ ਦਵਾਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਵੇ। ਜੇ ਵੀਡੀਓ ਪਸੰਦ ਆਈ ਹੋਵੇ, ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ।